ਵੀਰ ਬਹੁਤ ਵੀਰਾਂ ਦੇ ਕਮੈਂਟ ਆਉਂਦੇ ਹੁੰਦੇ ਸੀਗੇ ਵੀ ਰੋਜ਼ ਦਾ ਇਲਾਜ ਕਰੀ ਜਾਂਦੇ ਆ ਆਪਾਂ। ਹੁਣ ਵੀਰ ਜਿਵੇਂ ਆਪਾਂ ਦੇਸੀ ਇਲਾਜ ਨਾਲ ਅੰਗਰੇਜ਼ੀ ਇਲਾਜ ਵੀ ਕਰਦੇ ਆਂਗੇ, ਮੈਡੀਸਨ ਲਿਆ ਰੱਖੀ ਬਈ, ਅੱਗੇ ਨਾਲੋਂ ਕਿਵੇਂ ਲੱਗਦਾ ਰੋਜ਼? ਰੋਜ਼ ਪਹਿਲਾਂ ਨਾਲੋਂ ਬਹੁਤ ਸਹੀ ਹੈ ਵੀਰੇ, ਬਹੁਤ ਫਰਕ ਆ ਰੋਜ਼ ਦਾ ਵੀਰ। ਜਿਵੇਂ ਤੁਸੀਂ ਦੇਖੀ ਜਾਂਦੇ ਹੋ ਗਿਆ, ਦਾਲ ਖਾਂਦਾ ਪੂਰੀ, ਜਵੀ ਖਾਂਦਾ ਪੂਰੀ ਵਧੀਆ ਢੰਗ ਨਾਲ। ਜਿਵੇਂ ਆਪਾਂ ਨੂੰ ਵੀਰ ਕੋਈ ਦੇਸੀ ਇਲਾਜ ਦੱਸ ਦਿੰਦਾ, ਆਪਾਂ ਦੇਸੀ ਇਲਾਜ ਸ਼ੁਰੂ ਕਰ ਲੈਂਦੇ ਆ। ਜਿਵੇਂ ਕੋਈ ਵੀਰ ਆਪਾਂ ਨੂੰ ਅੰਗਰੇਜ਼ੀ ਉਸ ਦੱਸਦਾ ਕੋਈ ਦਵਾਈ ਬੂਟੀ, ਆਪਾਂ ਉਹ ਵੀਰ ਜੀ ਤੋਂ ਕਹਿ ਕੇ ਮੰਗਵਾ ਲਈਦੀ ਆ। ਤੇ ਇਹਦਾ ਬਹੁਤ ਵਧੀਆ ਇਲਾਜ ਚੱਲੀ ਜਾਂਦਾ ਵੀਰੇ। ਧੰਨਵਾਦ।